सुंदरी भाई साहब वीर सिंह जी सुंदरी किवें ते क्यों लिखी गई। सुंदरी दे समाचार पर खालसे दे होर हालात जो इस पुस्तक विच लिखे हन असा पंथ प्रकाश खालसा तवारीख ते होर कई इतिहासा और बिरध तीवियां पुरखा तो सुन के कट्ठे करके एक श्रेणी विच गुंद के और टुटे सिलसिलियां नूं मिला के लिखे हन। इस पुस्तक दे लिखण तो साडा तात्पर्य यह है कि पुराने समाचार पढ़ सुन के सिख लोग अपने धर्म विच पक्के होण। परमेश्वर दी भगती ते जगत दे विहार दोनां नूं निभाउण, कुरीतियां दा त्याग होवे, धर्म दा वाधा होवे और सिखां नूं अपने उत्तम असूल प्यारे लगण। अपने विच जथेबंद हो के सिंघ दूजियां कौमां नूं इक रस जाण के किसे नाल अतवैर ते किसे नाल अतमोह ना करन, सगो मानस की जात सबै एके पहचानबो वाली गुरु सिख्या पर टुर के अटल रहन। प्रवेश का सुंदरी भाई वीर सिंह जी दी सब तो ज्यादा हरमन प्यारी ते मन नू टुम्बन वाली रचना है। इस दी लोकप्रियता इस गल तो प्रतख है कि सुंदरी रचना तो बाद भाई साहब सुंदरी करता हो गए। सुंदरी रचना है उस सूरबीर सिख इस्त्री बारे जो आप दी बेवसी उपर झोरे नहीं चुरदी ते ना ही अपने आप नू काबले रहम समझदी है। गऊ रूपी एक निर्बल इस्त्री दे जीवन विच जुलम ते जबर नाल टक्कर लैण दी शक्ति उसने हासिल कीती सिख इतिहास तो, सिख कीमता कदरां तो ते अपने वीर बलवंत सिंह तो जो सिख बन के जुलम ते जबर नाल टक्कर लै रहा सी। सुंदरी विच एह की खूबी है कि हुण उस दी 40वीं एडिशन छापी जा रही है। यह गल ना तो नुक्ता चीना नूं समझ आई ते ना ही श्रद्धालुआं नूं। नुक्ता चीनिया ने यह कह के सुंदरी इतिहासक तथ्य नहीं, यह केवल आदर्शवादी झाकी है। दरअसल सुंदरी चिन्ह है एक नवी शक्ति दा जिसनों गुरु साहिबां दीआं सिख्यावां ने एक नवा राह दिखाया। मध्यकालीन समय दे हाकम अपनी हवश लई नौजवान इस्त्रियां नूं जबरदस्ती अपने धर्म विच शामिल करन लई उन्हां दे परिवारां तों खोह के लै जांदे सन अते उस वेले दा समाज अपनी मानसिक कमजोरी कारण इस जबर नाल टाकरा नहीं सी लैंदा। सिख लहर ने जिथे एक पासे जुल्म ते जबर नाल टक्कर लैण लई समाज नूं संगठित कीता, उत्थे इस्त्री विच समाजिक बराबरी मनोबल पैदा करके एक नवी रूह भर दित्ती। इस रचना राही भाई साहब ने सुती कला जगा दित्ती, कौम उठ खलोती ते नवा समाज उसार दित्ता। अज जदों कई कारणा करके सिख समाज फिर ढेंदिया कला वल जा रहा है, भाई साहब दीआं लिखतां ते खास करके सुंदरी उहनां नूं आपणे बलवान ते नरोए विरसे की पहचान करन विच सहाई होवेगी। सुंदरी कांड पहला। एक हरे खेतां नाल लहलाउंदे मैदान विच एक निक्का जिहा पिंड घुग वसदा सी। हिंदू मुसलमान दोहा तरह की वसो इस पिंड विच सी। पिंड थी कुछ दूर एक संघना बन और वड्डा सारा छम सी, जिस करके शिकार खेडण वाले इधर बहुत आया जाया करते सन। पिंड दे चढ़दे पासे नूं एक सड़क सी। इस रुख नूं पिंड दी बाहरली लांब वल एक धनाड हिंदू शामा नाम दा घर सी, जिस दी धी दा मुकलावा होण वाला सी। दोपहर ढल गई और निक्की निक्की पौण रुमकण लग पई। शामे दे घर मुकलावे दी तैयारी विच एडा धूआं ते हुम्मस हो रहा सी कि अंदर खलोना औखा हो गया सी। मुकलाई जाण वाली मुटियार कुड़ी जिसका नाम सुरस्ती सी और बड़ी सुंदर सी, इस धुएं तो नक जिंद आके अपनियां सहेलियां नाल जो घर दे पिछवाड़े सड़क दे नेड़े पईयां खेड़दियां सन चली गई। इत्थे तां कुड़ियां दा त्रिवण लग्या होया सी। सभे जवान मुटियारा सन, कई व्याहियां, कई मुकलाइयां ते अजे कई कुवारियां सन। सभना दे चेहरे कोछे कहण जोगे नहीं सन, पर सुरस्ती दी सुंदरता अगे सभे इउं मात सन जिवें चंद चढ़े तारे। हसदियां खेडदियां कुड़ियां एक अश्चर्य तमाशा हो रही सन, जो इन्ने नूं दो होर मुटियार खतरेड़ियां ननाण भाभी थोड़ा जिहा चीणा ते मौला लैके छड़न वास्ते आ गईयां, क्योंकि कोल वार ही एक पक्की उखली बनी हुई सी जिथे नेड़े नेड़े दे घरां दीआं त्रीमतां चौल छिड़दियां हुंदियां सन। पहलां तां कुड़ियां ने उहनां नूं डाडा ठट्टे विच उड़ाया, पर फिर वारो वारी थोड़ियां थोड़ियां सट्टां ला के उहनां लई चीणा छड़न लग गईयां।
ਜਦ ਸੁਰਸਤੀ ਦੀ ਵਾਰੀ ਆਈ ਤਾਂ ਸਾਰੀਆਂ ਰਲ ਕੇ ਇਹ ਗੀਤ ਗਾਉਣ ਲੱਗ ਗਈਆਂ। ਢਲ ਪਰਛਾਵੇਂ ਬੈਠੀਆਂ ਅਸੀਂ ਮਾਵਾਂ ਧੀ ਬਣੀਆਂ। ਸੁਰਸਤੀ ਦੇ ਮੌਲੇ ਦੀ ਸੱਟ ਇਸ ਗੀਤ ਦੇ ਤਾਲ ਨਾਲ ਆ ਕੇ ਲੱਗੇ, ਮਾਨੋ ਮੌਲਾ ਵੀ ਤਬਲੇ ਦੀ ਥਾਪ ਹੋ ਗਿਆ। ਇਸ ਗੀਤ ਵਿੱਚ ਸਭ ਐਸੀਆਂ ਮਸਤ ਹੋਈਆਂ, ਮਾਨੋ ਨਿਰਾਪੁਰਾ ਆਪਣਾ ਆਪ ਵੀ ਭੁੱਲ ਗਈਆਂ। ਜਦ ਗੀਤ ਮੁੱਕਾ ਤਾਂ ਖੋਟਿਆਂ ਕਰਮਾਂ ਨੂੰ ਕੀ ਦੇਖਦੀਆਂ ਹਨ, ਜੋ ਇੱਕ ਬੁਰਛਾ ਕੜੀ ਵਰਗਾ ਜਵਾਨ ਮੁਗਲ ਘੋੜੇ ਉੱਤੇ ਸਵਾਰ ਤ੍ਰਿਣ ਦੇ ਕੋਲ ਖੜਾ ਘੂਰ ਰਿਹਾ ਹੈ। ਅਰ ਉਸ ਦੀ ਨਿਸ਼ਾਨੇ ਵਾਂਗ ਬੱਧੀ ਹੋਈ ਨਜ਼ਰ ਸੁਰਸਤੀ ਦੇ ਚਿਹਰੇ ਪਰ ਪੈ ਰਹੀ ਹੈ, ਜਿਸ ਨੂੰ ਵੇਖ ਕੇ ਸੁਸ਼ੀਲ ਕੰਨਿਆ ਮੁੜ ਕੇ ਨਾਲ ਪਾਣੀ ਪਾਣੀ ਹੋ ਗਈ। ਅਰ ਸਭਨਾ ਪੁਰ ਅਜਿਹਾ ਸਹਿਮ ਛਾਇਆ ਜੋ ਪੱਥਰ ਵਾਂਗ ਉੱਥੇ ਹੀ ਜੰਮ ਗਈਆਂ। ਹਿੰਦੂ ਮਾਪੇ ਧੀਆਂ ਨੂੰ ਇਸ ਹਨੇਰ ਦੇ ਸਮੇਂ ਘਰੋਂ ਬਾਹਰ ਬਹੁਤ ਘੱਟ ਨਿਕਲਣ ਦਿੰਦੇ ਹੁੰਦੇ ਸਨ, ਅਰ ਧੀਆਂ ਨੂੰਹਾਂ ਨੂੰ ਨਜ਼ਰਬੰਦ ਕੈਦੀਆਂ ਵਾਂਗ ਲੁਕਾ ਲੁਕਾ ਰੱਖਦੇ ਸਨ, ਕਿਉਂਕਿ ਸੋਹਣੀ ਇਸਤਰੀ, ਸੋਹਣਾ ਘਰ, ਧਨ ਤੇ ਮਾਲ ਹਿੰਦੂ ਪਾਸ ਔਖਾ ਹੀ ਰਹਿਣਾ ਮਿਲਦਾ ਸੀ। ਕਾਰਨ ਇਹ ਸੀ ਕਿ ਦਿੱਲੀ ਦੇ ਪਾਤਸ਼ਾਹ ਦਾ ਤਪ ਤੇਜ ਘੱਟ ਚੁੱਕਾ ਸੀ। ਨਵਾਬੀਆਂ ਖੇਚਲਾਂ ਵਿੱਚ ਰਹਿੰਦੀਆਂ ਸਨ, ਦੇਸ਼ ਵਿੱਚ ਆਪੋ ਧਾਪੀ ਛੇਤੀ ਮੱਚਦੀ ਸੀ ਤੇ ਛੋਟੇ ਹਾਕਮ ਮਨਮਰਜ਼ੀਆਂ ਕਰਦੇ ਸਨ। ਮੁਗਲ ਦੀ ਅਜਿਹੀ ਨਜ਼ਰ ਵੇਖ ਕੇ ਕੁੜੀਆਂ ਡਰ ਗਈਆਂ ਕਿ ਖ਼ਬਰੇ ਇਹ ਕੀ ਕਹੇਗਾ। ਪਰ ਕੁੜੀਆਂ ਦੀ ਇਹ ਸੋਚ ਥੋੜੇ ਚਿਰ ਵਿੱਚ ਹੀ ਮੁੱਕ ਗਈ, ਜਦ ਉਸਨੇ ਦੋ ਕਦਮ ਅੱਗੇ ਹੋ ਕੇ ਧਰਮੀ ਕੰਨਿਆ ਸੁਰਸਤੀ ਦੀ ਨਰਮ ਵੀਣੀ ਸ਼ੇਰ ਦੇ ਜੱਫੇ ਵਾਂਗ ਕਾਬੂ ਕਰ ਲਈ। ਅਰ ਇੱਕ ਹੁਜਕੇ ਨਾਲ ਘੋੜੇ ਉੱਤੇ ਆਪਣੇ ਅੱਗੇ ਸੱਟ ਕੇ ਅੱਡੀ ਲਾ ਕੇ ਉਹ ਗਿਆ ਹੋ ਗਿਆ। ਸੁਰਸਤੀ ਦੀਆਂ ਚੀਕਾਂ ਤੇ ਕੁੜੀਆਂ ਦੀ ਹਾਲ ਪਾਹਰਿਆਂ ਨੇ ਸਾਰਾ ਪਿੰਡ ਇਕੱਠਾ ਕਰ ਦਿੱਤਾ। ਹੱਕੇ ਬੱਕੇ ਹੋ ਸਭ ਕਾਰਨ ਪੁੱਛਣ ਲੱਗੇ। ਕੁੜੀਆਂ ਤੋਂ ਸਮਾਚਾਰ ਸਮਝ ਸੁਣ ਕੇ ਅਰ ਆਪਣੀਆਂ ਅੱਖਾਂ ਦੇ ਸਾਹਮਣੇ ਉਪਦਰਵ ਨੂੰ ਵੇਖ ਕੇ ਸਭ ਜਣੇ ਅਚੰਬਾ ਹੋ ਮੂੰਹ ਵਿੱਚ ਉਂਗਲਾਂ ਟੁੱਕ ਰਹੇ ਸਨ। ਪਰ ਹਾਏ ਧਰਮ ਦੀ ਹਾਨੀ, ਐਡੀ ਭੀੜ ਵਿੱਚ ਕਿਸੇ ਦਾ ਹੀਆ ਨਹੀਂ ਪੈਂਦਾ ਜੋ ਹਿੰਮਤ ਕਰੇ ਜਾਨ ਹੂਲੇ ਤੇ ਮਗਰ ਜਾ ਕੇ ਛੁੜਾਵੇ। ਜਦ ਮੁਗਲ ਅੱਖਾਂ ਤੋਂ ਓਹਲੇ ਹੋ ਗਿਆ ਤਾਂ ਸਿਆਣਿਆਂ ਨੇ ਬੈਠ ਕੇ ਸਲਾਹ ਕੀਤੀ ਕਿ ਕੁੜੀ ਦਾ ਪਿਓ, ਭਰਾ ਤੇ ਘਰਵਾਲਾ ਔਰ ਦੋ ਪੈਂਚ ਇਸ ਮੁਗਲ ਪਾਸ ਜਾ ਕੇ ਮਿੰਨਤਾਂ ਕਰਨ, ਭਲਾ ਜੇ ਉਸਦੇ ਮਨ ਤਰਸ ਪੈ ਜਾਵੇ। ਪਿੰਡ ਤੋਂ ਮੀਲ ਕੁ ਦੀ ਵਾਟ ਪੁਰ ਇਸਦੇ ਤੰਬੂ ਲੱਗੇ ਹੋਏ ਸਨ। ਇਹ ਇਲਾਕੇ ਦਾ ਹਾਕਮ ਸੀ ਔਰ ਇੱਥੇ ਸ਼ਿਕਾਰ ਖੇਡਣ ਆਇਆ ਹੋਇਆ ਸੀ। ਨੌਕਰ ਚਾਕਰ ਨਾਲ ਬਹੁਤ ਥੋੜੇ ਆਉਂਦੇ ਸਨ। ਅੱਜ ਸ਼ਿਕਾਰ ਖੇਡਣ ਚੜਿਆ ਤਾਂ ਪਿੱਛੇ ਡੇਰੇ ਵਿੱਚ ਕੋਈ ਸਿਪਾਹੀ ਨਾ ਛੱਡਿਆ, ਸਭ ਨੂੰ ਨਾਲ ਲੈ ਆਇਆ। ਸ਼ਿਕਾਰ ਖੇਡਦੇ ਹੋਏ ਨੇ ਇੱਕ ਹਰਨ ਦੇ ਮਗਰ ਘੋੜਾ ਸੁੱਟਿਆ ਤਾਂ ਨੌਕਰਾਂ ਤੋਂ ਵਿਛੜ ਕੇ ਦੂਰ ਨਿਕਲ ਗਿਆ। ਹਰਨ ਤਾਂ ਨਾ ਲੱਭਾ, ਪਰ ਪਿੰਡ ਵੇਖ ਕੇ ਪਾਣੀ ਪੀਣ ਲਈ ਇੱਧਰ ਆਏ ਨੂੰ ਕੰਨਿਆ ਦਾ ਸ਼ਿਕਾਰ ਹੱਥ ਲੱਗਿਆ। ਸੋ ਲੈ ਕੇ ਜਦ ਇਹ ਆਪਣੇ ਡੇਰੇ ਅੱਪੜਿਆ ਤਾਂ ਕੋਈ ਨੌਕਰ ਹਾਜ਼ਰ ਨਹੀਂ ਸੀ। ਇਸ ਲਈ ਇਸ ਕੁੜੀ ਨੂੰ ਇੱਕ ਦਰੀ ਪਰ ਬਿਠਾ ਕੇ ਘੋੜਾ ਬੰਨਣ ਤੇ ਪਾਣੀ ਆਦਿਕ ਪੀਣ ਦੇ ਕੰਮ ਵਿੱਚ ਲੱਗ ਗਿਆ, ਜੋ ਡੇਰੇ ਵਿੱਚ ਲਗਭਗ ਮੁਕਾ ਪਿਆ ਸੀ। ਜਦ ਵਿਹਲਾ ਹੋ ਕੇ ਫਿਰ ਸੁਰਸਤੀ ਵੱਲ ਆਇਆ ਤਾਂ ਇੰਨੇ ਚਿਰ ਵਿੱਚ ਪਿੰਡ ਦੇ ਲੋਕ ਵੀ ਅੱਪੜ ਪਏ ਸਨ। ਸੁਰਸਤੀ ਇੱਕ ਦਰੀ ਪਰ ਬੈਠੀ ਰੋ ਰਹੀ ਸੀ, ਪਰ ਆਪ ਸਾਹਿਬ ਇੱਕ ਪਲੰਘ ਪਰ ਬੈਠੇ ਸਨ। ਉਸ ਵੇਲੇ ਪੰਜਾਂ ਜਣਿਆਂ ਮੱਥਾ ਟੇਕਿਆ ਅਰ ਬੇਨਤੀ ਕੀਤੀ ਕਿ ਇਸ ਕੰਨਿਆ ਨੂੰ ਛੱਡ ਦੇਵੋ। ਹਾਕਮ ਨੇ ਉੱਤਰ ਦਿੱਤਾ ਕਿ ਤੁਸੀਂ ਨਹੀਂ ਜਾਣਦੇ ਕਿ ਮੈਂ ਇਸ ਥਾਂ ਦਾ ਹਾਕਮ ਹਾਂ। ਕੀ ਹੋਇਆ ਜੇ ਡਾਰ ਵਿੱਚੋਂ ਇੱਕ ਮੈਂ ਲਿਆਂਦੀ ਤਾਂ ਤੁਹਾਡੀ ਡਾਰ ਵਿੱਚ ਕੁਛ ਘਾਟਾ ਤਾਂ ਨਹੀਂ ਪੈ ਚੱਲਿਆ? ਸ਼ਾਮੇ ਨੇ ਹੱਥ ਜੋੜ ਕੇ ਕਿਹਾ, ਇਹ ਮੇਰੀ ਸੁੱਖੇ ਲੱਦੀ ਧੀ ਹੈ ਅਰ ਵਿਆਹੀ ਹੋਈ ਹੈ, ਅੱਜ ਮੁਕਲਾਵਾ ਹੈ। ਆਪ ਕਿਰਪਾ ਕਰੋ, ਨਹੀਂ ਤਾਂ ਮੇਰਾ ਨੱਕ ਵੱਡਿਆ ਜਾਵੇਗਾ। ਤੁਸੀਂ ਦਇਆ ਕਰੋ, ਹਾਕਮ ਪ੍ਰਜਾ ਦੇ ਮਾਈ ਬਾਪ ਹੁੰਦੇ ਹਨ। ਹਾਕਮ, ਜਾਓ ਜਾਓ, ਨਹੀਂ ਦਿਆਂਗਾ। ਸ਼ਾਮਾ, ਮਹਾਰਾਜ ਆਪ ਦੇ ਕੀ ਪਰਵਾਹ ਹੈ? ਆਪ ਚਾਹੋ ਤਾਂ ਚੱਟੀ ਵਜੋਂ ਇਸ ਨਾਲ ਸਾਂਵੀ ਤੋਲ ਕੇ ਚਾਂਦੀ ਲੈ ਲਵੋ, ਪਰ ਇਸ ਦੀ ਜਾਨ ਬਖਸ਼ੀ ਕਰੋ। ਪਰ ਨਵਾਬ ਨੇ ਸੜੇ ਹੋਏ ਹਾਸੇ ਵਿੱਚ ਕਿਹਾ, ਜਾਓ ਜਾਓ। ਇਸ ਪਰ ਕੁੜੀ ਦੇ ਭਰਾ ਨੇ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਕਿਹਾ, ਮਹਾਰਾਜ ਆਪ ਨੂੰ ਕੀ ਪਰਵਾਹ ਹੈ? ਆਪ ਪਾਸ ਹਜ਼ਾਰਾਂ ਤੀਮੀਆਂ ਹਨ, ਇਸ ਅਨਾਥ ਪੁਰ ਦਇਆ ਕਰੋ। ਅਰ ਜੇ ਆਪ ਚਾਹੋ ਤਾਂ ਆਪ ਦੀ ਸੇਵਾ ਵਿੱਚ ਸੋਨਾ ਇਸਦੇ ਬਦਲੇ ਹਾਜ਼ਰ ਕਰਦਾ ਹਾਂ, ਆਖੋ ਤਾਂ ਕਨੀਜ਼ਾ ਮੁੱਲ ਲੈ ਦਿੰਦਾ ਹਾਂ। ਆਪ ਵੱਡੇ ਉਦਾਰ ਹੋ, ਇਹ ਦਾਨ ਕਰੋ। ਪਰ ਪੱਥਰ ਦਿਲ ਨੇ ਸਿਰ ਹੀ ਫੇਰ ਛੜਿਆ। ਫਿਰ ਕੰਨਿਆ ਦੇ ਘਰ ਵਾਲੇ, ਜਿਸ ਨਾਲ ਉਸਦਾ ਮੁਕਲਾਵਾ ਹੋਣਾ ਸੀ, ਪੈਰੀ ਪੈ ਕੇ ਕਿਹਾ ਕਿ ਮੈਂ ਆਪ ਦੀ ਪ੍ਰਜਾ ਹਾਂ, ਪ੍ਰਜਾ ਦੀ ਲਾਜ ਰਾਜੇ ਨੂੰ ਹੁੰਦੀ ਹੈ, ਮੈਂ ਕਿਤੇ ਮੋਹ ਦੇਣ ਜੋਗਾ ਨਹੀਂ ਰਹਾਂਗਾ। ਆਪ ਮਿਹਰ ਕਰੋ
मेरे पास जो कुछ धन माल है नजर वजो कबूल लो ते मेरी इस्त्री मैनू इस वेले मोड़ दे। आप मेरी लाज शर्म रख लो। नवाब, अच्छा बड़े अमीर हो सारे ही हैं, जाओ जाओ इस सोने की चिड़ी नू नहीं छोड़ांगा। सोना चांदी हीरे मोती मैनू कुछ लालच नहीं, जाओ चले जाओ नहीं तो कैद कर देंगा। यह सुन के कुड़ी का घर वाला तो डरिया कि मैं अपने आप नू एदे अगे तो नहीं प्रगट कर बैठा हाँ, मते यह ना होवे कि मेरा घर बाहर लुट लैंदा होवे, इत्थों खिसकना ही ठीक है। यह विचार के वह खिसकिया और सहुरे पिंड अपड़ के साथियां सने घर नू तुर गया। पिंड दिया पैंचा ने मिन्नत तरले नू भी जद हाकम ने ना मनिया ता कुड़ी दा भरा बेहोश होके डिग पिया। बुढ़ा प्यो सिरहाने बैठा रोन लगा। यह हाल वेख के सुरस्ती दे दिल विच खबरे की आई कि अथरू सुक गए और दिल विच हौसला भर गया। कुंड चुक दिता, उठ के भरा दे सिरहाने आके उस दे कन्ना विच कहन लगी, उठ वे उठ मेरे माँ ते आ जाया, उठ घर नू जा, मुगल दा पानी मैं ना पिया वीरा, मरांगी अग जला। जद प्यो भरा नू प्रतीत हो गई कि मुगल किसे तरह नहीं छड़दा ते एह पुत्री धर्म छीन भी नहीं करेगी, तद सारे उठ के टुटे लक ते भजे दिल घर नू आ गए। हाय ओ सुंदर घर जो कुछ चिर होया चाओ मलारा दी थां हो रहा सी, हुण स्यापे दा थां हो गया। सारे साक अंग परचाउणी करन आ जुड़े अर तीवियां दे रोण पिटण नाल डाटी हाहाकार मच गई। की हिंदू की मुसलमान उंगला टुक टुक रह गए। हाय हनेर एह अनर्थ गल की एहो जेहे दुख रोए जा रहे सन कि अचानक एक शब्जे घोड़े उपर एक असवार सिर तो पैरा तिक शस्त्रधारी तेड़ गोड्यां वाला कछहरा गल कुड़ता ते पटके नाल लक कसया होया सिर पर सुरमई दस्तारा चेहरे दा भरवा सिंह बहादुर जिसनू देख के सिख भुख लै जावे आ निकलिया। सबना दिया नजरा उधर उठ गईयां, होर तां कोई ना पछाण सकिया पर सुरस्ती दी मां ने जो तीवियां विच बैठी सी तुरत पछाण लिया कि यह मेरा ओ पुत्र है जो सिखां दी संगत करके विगड़ गया सी अर सिख बन के ज्यो घरों निकलिया फिर अज तीक इस दी कुछ उग मोहर नहीं निकली सी। पुत्र नू देख के मां दिया आंदरां नू मुंह फुर पिया अर उठ के पुत्र दे गल आ लगी जो घोड़े तो हुण उतर के खलोता सी। यह वेख के प्यो भरा ने भी पछाणिया अर मिलन दौड़े पर अफसोस इन्ने चिर दे विछोड़े पिछों प्यार ते दर्द दियां गल्लां दी थां पहले दुखियारी सुरस्ती दी कहानी सिंह बहादुर नू सुनाई गई। यह खबर सिंह दे कन्ना विच अजिही पई कि सारा लहू चेहरे नू चढ़ आया अर सूहियां अखा करके दंदियां करीचण लग पिया। धर्म दे जोश ने अंग अंग हिला दिता। फिर पता पुछियो सो के मुगल दा डेरा कित्थे क है। पता सुन के झट घोड़े ते पलाकी मार ओ गया हो गया। मां प्यो भावे बथेरे वास्ते पा रहे के ना जा एवें जान गुआ आवेगा क्योंकि तदों हाकम सिखां नू देख नहीं सुखांदे सन पर बलवंत सिंह ने एक ना सुनी। पलों पली विच तंबूआं लाके जा पहुंचा के देखदा है कि एक लकड़ा दा ढेर है जिसदे एक पासे अग सुलग रही जापती है और उत्तों जपजी साहिब दिया पौड़ियां दे पाठ दी आवाज आउंदी है। एक छिन विच सिंह जी अपड़े और घोड़े तो छाल मार के लकड़ा दे ढेर उपरों पैण नू चुक लिया। सुरस्ती अपनी जान तो प्यारे भरा नू देख के बाग बाग हो गई और बोली, मेरे प्यारे वीर मैनू मरण वेले किसे गल दी चाह नहीं उपजी बिना तेरे मिलन दे, सो गुरु ने पूरी कीती, अंत वेले तू आ मिलिया है शुक्र। लै हुण जिधरों आया है चला जा क्योंकि ओ मुगल हुणे ही आ जाण वाला है और मैं उसदे आउण तो अगे ही मर जाना चाहुंदी हां। भरा प्यारी भैण आत्मा दा घात करना वड्डा पाप है, चल मेरे नाल। भैण, नहीं वीर जी, धर्म लई मरना बुरा नहीं अर जे मैं तुहाडे नाल चली जावा ता एह पापी साडा सारा घर उजाड़ देवेगा अर तैनू भी नहीं छड्डेगा। मैं मरण तो रत्ता नहीं डरदी, गुरु तेग बहादुर जी मेरे अंग संग हन, जा मेरे पिछे बहुतियां दी जान बचण दे। बलवंत सिंह नू दूरों कुछ खड़ाक जिहा मलूम होया ता भैण दी गल विच छड़ बाहों तरीक उस नू घोड़े ते सुट हवा हो गया।
ਜਾਂ ਘਰ ਆਇਆ ਤਾਂ ਪਿਓ ਭਰਾ ਅੱਗੋਂ ਖਾਣ ਨੂੰ ਪਏ, ਪਾਪੀਆ ਇਹ ਕੀ ਕਰ ਆਇਓ, ਭਲਾ ਹੁਣ ਤੁਰਕ ਸਾਨੂੰ ਛੱਡੇਗਾ। ਜਿਸ ਵੇਲੇ ਉਸ ਨੂੰ ਇਹ ਪਤਾ ਲੱਗਾ ਕਿ ਸਾਡਾ ਪੁੱਤਰ ਸਿੱਖ ਹੈ ਤਾਂ ਉਂਜ ਘਾਣ ਬੱਚਾ ਪੀੜਿਆ ਜਾਊ ਤੇ ਉਪਰੋਂ ਤੂੰ ਕੁੜੀ ਉਸ ਤੋਂ ਖੋ ਲਿਆ ਹੈ, ਉਹ ਤਾਂ ਭੁੱਖੇ ਸ਼ੇਰ ਵਾਂਗ ਆ ਪਏਗਾ। ਭਲਾ ਮਾਣਸ ਬਣ, ਜਿੱਧਰੋਂ ਆਇਆ ਹੈ ਉੱਧਰ ਜਾ ਤੇ ਕੁੜੀ ਉਸ ਨੂੰ ਦੇ ਆ। ਮਾਪਿਆਂ ਤੋਂ ਇਹ ਨਿਰਾਦਰ ਦੇ ਵਚਨ ਸੁਣ ਕੇ ਸਿੰਘ ਜਰ ਨਾ ਸਕਿਆ। ਉਸੇ ਵੇਲੇ ਘੋੜੇ ਨੂੰ ਅੱਡੀ ਲਾ ਕੇ ਭੈਣ ਸਮੇਤ ਹਵਾ ਹੋ ਗਿਆ। ਅਰ ਕੋਈ ਇੱਕ ਘੰਟਾ ਕੁ ਮਗਰੋਂ ਇੱਕ ਖੁੱਲੇ ਮੈਦਾਨ ਵਿੱਚ ਅਪੜਿਆ, ਜਿੱਥੇ ਕਈ ਲੋਥਾਂ ਦੇ ਢੇਰ ਲੱਗੇ ਹੋਏ ਸਨ। ਅਰ ਲਹੂ ਨਾਲ ਧਰਤੀ ਸੂਹੀ ਹੋ ਰਹੀ ਸੀ। ਇਹ ਦੇਖ ਕੇ ਸਿੰਘ ਹੱਕਾ ਬੱਕਾ ਰਹਿ ਗਿਆ ਕਿ ਪਲ ਦੀ ਪਲ ਵਿੱਚ ਕੀ ਹੋ ਗਿਆ। ਸੋਚੇ ਕਿ ਕਿਸ ਤੋਂ ਸਮਾਚਾਰ ਪੁੱਛਾਂ ਕਿ ਕਿੱਧਰ ਗਏ। ਇਹ ਸੋਚ ਕੇ ਘੋੜੇ ਤੋਂ ਉੱਤਰ ਲੋਥਾਂ ਨੂੰ ਵੇਖਣ ਲੱਗਾ। ਕੁਛ ਚਿਰ ਦੇ ਮਗਰੋਂ ਇੱਕ ਲੋਥ ਸਿਸਕਦੀ ਦਿਸੀ। ਇਸ ਨੂੰ ਚੁੱਕ ਕੇ ਡਿੱਠਾ ਤਾਂ ਘਾਉ ਕੁਛ ਕਰੜੇ ਨਹੀਂ ਸਨ। ਇੱਕ ਦਸਤਾਰ ਪਾੜ ਕੇ ਭੈਣ ਭਰਾ ਨੇ ਉਸਦੇ ਘਾਉ ਬੱਧੇ ਅਰ ਨੇੜੇ ਦੇ ਛੰਭ ਵਿੱਚੋਂ ਪਾਣੀ ਲਿਆ ਕੇ ਮੂੰਹ ਵਿੱਚ ਚੋਇਆ ਤਾਂ ਉਸ ਨੇ ਅੱਖਾਂ ਖੋਲੀਆਂ ਅਰ ਹੌਲੀ ਜਿਹੀ ਬੋਲਿਆ, ਭਰਾ ਬਲਵੰਤ ਸਿੰਘ, ਸ਼ੁਕਰ ਹੈ ਤੂੰ ਅੰਤ ਵੇਲੇ ਆ ਮਿਲਿਆ। ਬਲਵੰਤ ਸਿੰਘ, ਸ਼ੇਰ ਸਿੰਘਾ, ਇਹ ਕੀ ਹੋਇਆ? ਪੱਲੋ ਪੱਲੀ ਵਿੱਚ ਕੀ ਭੜਥੂ ਮੱਚ ਕੇ ਹੇਠਲੀ ਉੱਤੇ ਹੋ ਗਈ? ਸ਼ੇਰ ਸਿੰਘ, ਭਰਾ ਜਿਸ ਵੇਲੇ ਤੂੰ ਘਰ ਗਿਆ ਅਸੀਂ ਅਜੇ ਡੇਰੇ ਹੀ ਕਰਦੇ ਸਾਂ ਕਿ ਤੁਰਕ ਆ ਪਏ। ਡਾਢੀ ਕਰੜੀ ਲੜਾਈ ਦੇ ਮਗਰੋਂ ਖਾਲਸਾ ਭੀੜੀ ਜੂਨ ਨੂੰ ਨੱਸ ਗਿਆ। ਮੈਂ ਉਸ ਵੇਲੇ ਘਾਇਲ ਹੋ ਕੇ ਡਿੱਗ ਪਿਆ ਸਾਂ। ਤੁਰਕ ਬਹੁਤ ਮੋਏ ਪਰ ਉਹ ਸੰਨ ਗਏ ਬਹੁਤ, ਫਿਰ ਪਤਾ ਨਹੀਂ ਕੀ ਹੋਇਆ। ਇਹ ਸੁਣ ਕੇ ਸਿੰਘ ਨੇ ਉਸ ਨੂੰ ਇੱਕ ਬ੍ਰਿਛ ਦੀ ਛਾਵੇਂ ਲਿਟਾ ਦਿੱਤਾ ਅਰ ਹੋਰ ਜਿਉਂਦਿਆਂ ਦੀ ਭਾਲ ਵਿੱਚ ਲੱਗਾ। ਪਰ ਸਾਰੇ ਸਿੱਖ ਸ਼ਹੀਦਾਂ ਵਿੱਚੋਂ ਇੱਕ ਹੋਰ ਵਿੱਚ ਜਾਣ ਸੀ। ਇਸ ਨੂੰ ਘਾਉ ਤਾਂ ਕੋਈ ਕਰੜਾ ਨਹੀਂ ਸੀ, ਕੇਵਲ ਸੱਟ ਖਾ ਕੇ ਬੇਸੁੱਧ ਹੋ ਗਿਆ ਸੀ। ਇਸ ਨੂੰ ਪਾਣੀ ਆਦਿ ਦੇ ਕੇ ਹੋਸ਼ ਵਿੱਚ ਆਂਦਾ ਤਾਂ ਉਹ ਸਮਾਚਾਰ ਸੁਣਿਆ। ਇਹ ਮਨੁੱਖ ਜ਼ਰਾ ਤਕੜਾ ਸੀ ਅਰ ਸਵਾਰੀ ਕਰ ਸਕਦਾ ਸੀ, ਇਸ ਕਰਕੇ ਘੋੜਿਆਂ ਦੀ ਭਾਲ ਕੀਤੀ ਤਾਂ ਦੂਰ ਸਾਰੇ ਇੱਕ ਰੁੱਖ ਨਾਲ ਬੱਧੇ ਦੋ ਘੋੜੇ ਮਿਲ ਗਏ ਜੋ ਸਿੰਘਾਂ ਦੇ ਰਹਿ ਗਏ ਸਨ। ਹੁਣ ਇੱਕ ਸਰਸਰੀ ਗੁਰਮਤ ਹੋਇਆ ਕਿ ਇੱਕ ਘੋੜਾ ਸੁਰਸਤੀ ਨੂੰ ਦੇ ਦਈਏ ਤੇ ਇੱਕ ਦੂਜੇ ਸਿੰਘ ਨੂੰ ਅਰ ਘਾਇਲ ਨੂੰ ਬਲਵੰਤ ਸਿੰਘ ਨਾਲ ਪਾ ਲਵੇ ਤੇ ਰਾਤੋ ਰਾਤ ਭੀੜੀ ਜੂਹ ਵਿੱਚ ਚੱਲ ਵੜੀਏ। ਇਹ ਸਲਾਹ ਗਿਣ ਕੇ ਭੈਣ ਨੂੰ ਘੋੜੇ ਤੇ ਸਵਾਰ ਕਰਾ ਕੂਚ ਦੀ ਤਿਆਰੀ ਕੀਤੀ। ਸੁਰਸਤੀ ਇਸ ਭਰਾ ਕੋਲੋਂ ਸਿੱਖ ਧਰਮ ਦੀਆਂ ਗੱਲਾਂ ਸੁਣ ਸੁਣ ਕੇ ਪੱਕੀ ਵਿਸ਼ਵਾਸਵਾਨ ਹੋ ਗਈ ਹੋਈ ਸੀ। ਮਾਪਿਆਂ ਤੋਂ ਚੋਰੀ ਪਾਠ ਵੀ ਕਰਦੀ ਹੁੰਦੀ ਸੀ ਤੇ ਇਉਂ ਅੰਦਰਲੀ ਭਾਉਣੀ ਪੱਕੀ ਹੋ ਗਈ ਸੀ। ਨਿਸ਼ਚਾ ਇੱਕ ਅਸਚਰਜ ਤਾਕਤ ਹੈ, ਜਦ ਕਿਸੇ ਗੱਲ ਪਰ ਬੱਝ ਜਾਏ ਤਾਂ ਪਰਬਤ ਵਾਂਗ ਅਚਲ ਹੋ ਜਾਂਦਾ ਹੈ। ਸੋ ਇਹ 18 ਵਰੇ ਦੀ ਅਨਮੁਕਲਾਈ ਕੰਨਿਆ ਡਾਢੀ ਧਰਮੀ ਹੋ ਗਈ ਸੀ। ਇਹੋ ਕਾਰਨ ਸੀ ਕਿ ਮੁਗਲ ਨੂੰ ਤ੍ਰੇਹ ਦੇ ਧੋਕੇ ਪਾਣੀ ਲੈਣ ਘੱਲ ਕੇ ਸੁਰਸਤੀ ਨੇ ਝੱਟ ਹੀ ਇੱਕ ਲੱਕੜਾਂ ਦੇ ਢੇਰ ਪਰ ਜੋ ਬਾਵਰਚੀ ਖਾਨੇ ਦੇ ਅੱਗੇ ਪਈਆਂ ਸਨ ਪੱਛੀਆਂ ਨਾਲ ਇੱਕ ਪਾਸਿਓਂ ਅੱਗ ਲਾਈ ਅਤੇ ਜਪਜੀ ਦਾ ਪਾਠ ਕਰਦੀ ਹੋਈ ਉੱਤੇ ਬੈਠ ਗਈ। ਜਦੋਂ ਕਿ ਉਸਦੇ ਬਹਾਦਰ ਵੀਰ ਨੇ ਉਸ ਨੂੰ ਆ ਬਚਾਇਆ। ਫਿਰ ਜਦੋਂ ਘਰਦਿਆਂ ਨੇ ਤਰਾਹ ਦਿੱਤੀ ਤਦ ਵੀ ਕੰਨਿਆ ਦਾ ਨਿਸ਼ਚਾ ਨਾ ਫਿਰਿਆ ਅਰ ਗੁਰੂ ਗੋਬਿੰਦ ਸਿੰਘ ਜੀ ਦੇ ਕਸ਼ਟਾਂ ਨੂੰ ਚੇਤੇ ਕਰਦੀ ਭਰਾ ਦੇ ਨਾਲ ਚਲੀ ਗਈ। ਜਦ ਉਸ ਮੈਦਾਨ ਵਿੱਚ ਅਪੜੀ ਜਿੱਥੇ ਹੁਣੇ ਹੀ ਸਿੱਖਾਂ ਤੇ ਤੁਰਕਾਂ ਦੀ ਇੱਕ ਛੋਟੀ ਜਿਹੀ ਲੜਾਈ ਹੋ ਕੇ ਹੱਟੀ ਸੀ ਅਰ ਘਾਇਲ ਸਿੱਖ ਦੇਖੇ ਸੇ ਤਾਂ ਕੰਨਿਆ ਦਾ ਦਿਲ ਜੋਸ਼ ਨਾਲ ਉਛਲ ਪਿਆ ਤੇ ਅਜਿਹੇ ਬਹਾਦਰਾਂ ਦੀ ਸੇਵਾ ਕਰਨ ਨਾਲੋਂ ਜੋ ਧਰਮ ਰੱਖਿਆ ਲਈ ਇਸ ਤਰ੍ਹਾਂ ਜਾਨਾਂ ਤਲੀ ਪੁਰਫ ਧਰੀ ਫਿਰਦੇ ਹਨ ਹੋਰ ਕਿਹੜਾ ਕੰਮ ਚੰਗਾ ਹੋ। ਫਿਰ ਆਪਣੇ ਭਰਾ ਦੇ ਤਰਸ ਤੇ ਸੂਰਬੀਰਤਾ ਪਰ ਸੋਚ ਫੁਰੀ ਕਿ ਮੇਰਾ ਇਹ ਅੰਮੀ ਜਾਇਆ ਵੀਰ ਕਿੰਨਾ ਚੰਗਾ ਹੋ ਗਿਆ ਹੈ, ਕਿਉਂ ਨਾ ਮੇਰਾ ਮਨ ਵੀ ਐਡਾ ਬਹਾਦਰ ਹੋ ਜਾਵੇ। ਚੰਦਨ ਸੁਗੰਧ ਨਾਲ ਕੁੜੀ ਦਾ ਦਿਲ ਚੰਦਨ ਹੋ ਗਿਆ ਅਰ ਜੀ ਵਿੱਚ ਸੋਚਣ ਲੱਗੀ ਕਿ ਤੀਵੀਆਂ ਧਰਮ ਰੱਖਿਆ ਲਈ ਕਿਉਂ ਜੰਗ ਨਹੀਂ ਕਰਦੀਆਂ? ਜੇ ਨਹੀਂ ਕਰਦੀਆਂ ਤਾਂ ਮੈਂ ਕਿਉਂ ਨਾ ਪਹਿਲੀ ਤੀਵੀ ਹੋਵਾਂ ਜੇ ਭਰਾ ਵਾਂਗੂ ਸੂਰਬੀਰ ਹੋ ਜਾਵਾਂ? ਇਹੋ ਜਿਹੀਆਂ ਵਿਚਾਰਾਂ ਨੇ ਸੁਰਸਤੀ ਨੂੰ ਅੱਜ ਦੇ ਏਡੇ ਭਿਆਨਕ ਹਾਲਾਂ ਵਿੱਚ ਘਾਬਰਨ ਨਾ ਦਿੱਤਾ, ਸਗੋਂ ਉਸਦਾ ਹੌਸਲਾ ਦੂਣਾ ਕਰ ਦਿੱਤਾ ਅਰ ਘੋੜੇ ਪਰ ਇਉਂ ਸਵਾਰ ਹੋ ਗਈ ਕਿ ਮਨ ਨੂੰ ਪੱਕੀ ਸਵਾਰ ਹੈ ਅਰ ਭਰਾ ਨੂੰ ਕਹਿ ਕੇ ਇੱਕ ਮੁਰਦੇ ਦੀ ਤਲਵਾਰ ਵੀ ਲੈ ਗਲੇ ਲਟਕਾ ਲਈ ਉਸ। ਗੱਲ ਕੀ,
ਦੂਜੇ ਘਾਇਲ ਭਰਾਵਾਂ ਨੂੰ ਚੁੱਕਣ ਦੇ ਆਹਰ ਵਿੱਚ ਸਨ ਕਿ ਪਿਛਲੀ ਲਾਬੋਂ ਧੂੜ ਉੱਡਦੀ ਦਿਸੀ। ਅਰਪਲ ਮਗਰੋਂ ਤੁਰਕ ਸਵਾਰਾਂ ਦਾ ਇੱਕ ਦਸਤਾ ਦਿਸਿਆ। ਗੌਹ ਕਰਕੇ ਦੇਖਣ ਤੇ ਪੱਕਾ ਸ਼ੱਕ ਪੈ ਗਿਆ ਕਿ ਉਹ ਮੁਗਲ ਕੰਨਿਆਂ ਦੇ ਪਿੱਛੇ ਆ ਰਿਹਾ ਹੈ। ਇਹ ਦੇਖ ਕੇ ਤਿੰਨਾਂ ਨੇ ਘੋੜੇ ਸਿੱਟ ਦਿੱਤੇ। ਹੁਣ ਅਸਚਰਜ ਮੌਜ ਹੋਈ। ਅੱਗੇ ਅੱਗੇ ਤਿੰਨੇ ਸਿੰਘ, ਮਗਰ ਕੋਈ 100 ਕੁ ਤੁਰਕ। 3-4 ਮੀਲ ਤੱਕ ਤਾਂ ਘੋੜੇ ਉੱਡੇ, ਪਰ ਇੱਥੇ ਅੱਪੜ ਕੇ ਸ਼ੇਰ ਸਿੰਘ ਦਾ ਘੋੜਾ ਨੌ ਖਾ ਕੇ ਡਿੱਗ ਪਿਆ। ਉਹਦੇ ਡਿੱਗਣ ਦੀ ਢਿੱਲ ਸੀ ਜੋ ਬਾਕੀ ਦੋਵੇਂ ਵੀ ਅਟਕ ਗਏ। ਇੰਨੇ ਨੂੰ ਤੁਰਕ ਵੀ ਪਹੁੰਚ ਗਏ। ਥੋੜਾ ਚਿਰ ਤਲਵਾਰ ਚੱਲੀ, 8-10 ਤੁਰਕ ਡਿੱਗੇ। ਹਾਕਮ ਵੀ ਜ਼ਖਮੀ ਹੋਇਆ, ਸ਼ੇਰ ਸਿੰਘ ਮਾਰਿਆ ਗਿਆ। ਸੁਰਸਤੀ ਤੇ ਬਲਵੰਤ ਸਿੰਘ ਨੂੰ ਵੀ ਕੁਛ ਕੁ ਘਾਉ ਲੱਗੇ, ਪਰ ਉਹਨਾਂ ਦੇ ਘੋੜੇ ਫੱਟ ਖਾ ਕੇ ਡਿੱਗ ਪਏ। ਅਰ ਦੋਵੇਂ ਭੈਣ ਭਰਾ ਬੰਦੀ ਵਿੱਚ ਪੈ ਗਏ ਤੇ ਤੁਰਕਾਂ ਦੇ ਜਥੇ ਦੇ ਪਹਿਰੇ ਵਿੱਚ ਕਸ਼ਟ ਭੋਗਣ ਲਈ ਪਿਛਲੇ ਪੈਰੀ ਮੋੜੇ ਗਏ। ਕਾਂਡ ਦੂਜਾ। ਭੀੜੀ ਜੂਹ ਦੇ ਵਿਚਕਾਰ ਸਿੱਖਾਂ ਨੇ ਬ੍ਰਿਛ ਬੂਟੇ ਕੱਟ ਕੇ ਇੱਕ ਖੁੱਲਾ ਮੈਦਾਨ ਬਣਾਇਆ ਹੋਇਆ ਸੀ। ਅਰ ਇਸ ਤਰ੍ਹਾਂ ਦੇ ਥਾਂ ਪੰਜਾਬ ਦੇ ਬੰਨਾਂ ਵਿੱਚ ਅਨੇਕਾਂ ਸਨ, ਜਿੱਥੇ ਸਿੱਖ ਲੋਕ ਭੀੜ ਬੁਣੀ ਪਰ ਜਾ ਲੁਕਦੇ ਸਨ। ਬੰਨਾਂ ਦੇ ਪੱਤੇ ਪੱਤੇ ਦੀ ਉਹਨਾਂ ਨੂੰ ਖਬਰ ਸੀ, ਪਰ ਵੈਰੀਆਂ ਲਈ ਉਹਨਾਂ ਸੰਘਣੇ ਬੰਨਾਂ ਨੂੰ ਝਾਗਣਾ ਇੱਕ ਕਠਿਨ ਤੇ ਅਣਹੋਦਾ ਕੰਮ ਹੁੰਦਾ ਸੀ। ਇੱਥੇ ਅਸੀਂ ਭੀੜੀ ਜੂਹ ਦੇ ਇੱਕ ਸਮਾਗਮ ਦਾ ਵਰਣਨ ਕਰਦੇ ਹਾਂ। ਇੱਕ ਦਿਨ ਲੌਟੇ ਵੇਲੇ ਭੀੜੀ ਜੂਹ ਵਿੱਚ ਦੀਵਾਨ ਲੱਗਾ ਹੋਇਆ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਅਰ 5 ਕੁ ਸਿੰਘ ਬੈਠੇ ਸ਼ਬਦ ਗਾ ਰਹੇ ਸਨ। ਇਸ ਜਥੇ ਦਾ ਸਰਦਾਰ ਸ਼ਾਮ ਸਿੰਘ ਸੀ, ਜੋ 2 ਵਰਗੀ ਢੀਲ ਦੇ ਸਿਉ ਵਰਗੇ ਲਾਲ ਚਿਹਰੇ ਨਾਲ ਇੱਕ ਭਰਵਾ ਤੇ ਸੋਹਣਾ ਜਵਾਨ ਦਿਖਾਈ ਦਿੰਦਾ ਸੀ। ਪਾਠ ਸਮਾਪਤ ਹੋਣ ਮਗਰੋਂ ਬੋਲਿਆ, ਭਾਈ ਖਾਲਸਾ ਜੀ, ਕਿਸੇ ਨੂੰ ਬਲਵੰਤ ਸਿੰਘ ਦਾ ਪਤਾ ਹੈ? ਸਭ ਨੇ ਸਿਰ ਹਿਲਾਇਆ ਕਿ ਨਹੀਂ। ਉਹ ਤਾਂ ਜਦੋਂ ਦਾ ਆਪਣੇ ਪਿੰਡ ਗਿਆ ਹੈ ਮੁੜ ਕੇ ਨਹੀਂ ਆਇਆ। ਖਬਰੇ ਘਰ ਦੇ ਸੁੱਖਾਂ ਵਿੱਚ ਪੈ ਗਿਆ ਹੈ। ਸ਼ਾਮ ਸਿੰਘ ਬੋਲਿਆ, ਇਹ ਗੱਲ ਅਨਹੋਣੀ ਹੈ। ਬਲਵੰਤ ਸਿੰਘ ਕੀ ਆਖ ਤੇ ਸੁੱਖ ਕੀ ਆਖ, ਉਸ ਨੂੰ ਜ਼ਰੂਰ ਕੋਈ ਆਪਦਾ ਪਈ ਹੈ, ਨਹੀਂ ਤਾਂ ਉਹ ਬਹਾਦਰ ਅਟਕਣ ਵਾਲਾ ਨਹੀਂ ਸੀ। ਕੋਲੋਂ ਰਾਠੌਰ ਸਿੰਘ ਬੋਲਿਆ, ਮਹਾਰਾਜ, ਕਿਸੇ ਨੂੰ ਉਸ ਦੇ ਪਿੰਡ ਘੱਲਿਆ ਜਾਵੇ ਜੋ ਉਸਦੀ ਸਾਰ ਲਿਆਵੇ। ਇੱਕ ਸਿੰਘ ਬੋਲਿਆ, ਮੈਨੂੰ ਆਗਿਆ ਹੋਵੇ ਤਾਂ ਹੁਣੇ ਖਬਰ ਲੈਣ ਤੁਰ ਜਾਂਦਾ ਹਾਂ। ਸਰਦਾਰ ਨੇ ਕਿਹਾ, ਜਾ ਬਈ, ਖਬਰ ਲਿਆ, ਪਰ ਝਬ ਦੇ ਮੁੜੀ ਅਰ ਵੇਸ ਵਟਾ ਲੈ, ਮੁਗਲ ਬਣ ਕੇ ਜਾ। ਸਿੱਖੀ ਬਾਣੇ ਵਿੱਚ ਗਿਓ ਤਾਂ ਮਤਾ ਕਿਤੇ ਫਸ ਨਾ ਜਾਵੇ, ਅਤੇ ਹੋਰ ਵੀ ਸੂਹ ਲਿਆਵੀ ਜੋ ਖਾਲਸਾ ਅੱਜਕੱਲ ਕਿਸ ਦਿਸ਼ਾ ਵਿੱਚ ਹੈ। ਲਾਹੌਰ ਵੱਲੋਂ ਕੁਝ ਭੈਣੀਆਂ ਕੰਸੋਆਂ ਆਉਂਦੀਆਂ ਹਨ। ਇਹ ਵਾਕ ਸੁਣ ਕੇ ਸਿੰਘ, ਜਿਸਦਾ ਨਾਂ ਹਰੀ ਸਿੰਘ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਉੱਠਿਆ। ਡੇਰੇ ਵਿੱਚੋਂ ਮੁਗਲਈ ਕੱਪੜੇ ਲੈ ਪਏ ਨੇ ਤੇ ਘੋੜੇ ਉੱਤੇ ਸਵਾਰ ਹੋ ਤੁਰ ਪਿਆ। ਇਹ ਵੇਲਾ ਸੂਰਜ ਆਥਣ ਦਾ ਸੀ ਅਰ ਸਾਂਝ ਤੁਰੀ ਆਉਂਦੀ ਸੀ, ਪਰ ਬਹਾਦਰ ਸਿੰਘ ਡਰਿਆ ਨਹੀਂ, ਧਰਮ ਦੇ ਕੰਮ ਨੂੰ ਨਿਰਭੈ ਸ਼ੇਰ ਵਾਂਗੂ ਤੁਰ ਪਿਆ। ਕੁਝ ਦੂਰ ਜਾ ਕੇ ਜੰਗਲ ਸੰਘਣਾ ਆ ਗਿਆ। ਘੋੜੇ ਤੋਂ ਉੱਤਰ ਕੇ ਲਗਾਮ ਫੜ ਕਈ ਚੱਕਰ ਫੇਰ ਖਾਂਦਾ, ਕਿਧਰੇ ਟਾਹਣੀਆਂ ਵਿੱਚ ਫਸਦਾ, ਕਿਧਰੇ ਨਿਕਲਦਾ, ਵੱਡੇ ਔਖ ਨਾਲ ਜੰਗਲ ਪਾਰ ਹੋ ਗਿਆ। ਘੁਸਮੁਸਾ ਵੇਲਾ ਸੀ। ਘੋੜੇ ਤੇ ਪਾਲਕੀ ਮਾਰ ਪੱਲੋ ਪੱਲੀ ਵਿੱਚ ਇੱਕ ਨਿੱਕੇ ਪਿੰਡ ਅੱਪੜਿਆ ਅਰ ਇੱਕ ਪੁਰਾਣੀ ਟੁੱਟੀ ਖੁੱਦੀ ਸਰਾਂ ਵਿੱਚ ਜਾ ਵੜਿਆ। ਇੱਥੇ ਇੱਕ ਮੁਸਲਮਾਨ ਤੰਦੂਰ ਵਾਲਾ ਤੇ ਇੱਕ ਬਾਣੀਆਂ ਹੱਟੀ ਵਾਣ ਰਹਿੰਦੇ ਸਨ। ਮੁਗਲ ਦੀ ਸ਼ਕਲ ਵੇਖ ਕੇ ਅਦਬ ਨਾਲ ਉੱਠ ਖਲੋਤੇ ਅਰ ਮੰਜੀ ਦੇ ਕੇ ਘੋੜੇ ਨੂੰ ਚਾਰਾ ਆਦਿ ਲਿਆ ਦਿੱਤਾ, ਪਰ ਰੋਟੀ ਵੱਲੋਂ ਉਸਨੇ ਨਾ ਕੀਤੀ ਕਿ ਮੈਨੂੰ ਲੋੜ ਨਹੀਂ। ਘੋੜੇ ਨੂੰ ਮੰਜੀ ਨਾਲ ਬੰਨ੍ਹ ਕੇ ਖਾਲਸਾ ਜੀ ਸੌਂ ਗਏ। 2 ਕੁ ਘੰਟੇ ਮਗਰੋਂ ਇੱਕ ਰੌਲਾ ਜਿਹਾ ਪੈ ਗਿਆ। ਸਿੰਘ ਨੇ ਸਿਰ ਚੁੱਕ ਕੇ ਕੀ ਡਿੱਠਾ ਕਿ ਕਿਸੇ ਸਰਦਾਰ ਅਮੀਰ ਦੀ ਆਉਂਦਣ ਹੈ। ਨੌਕਰ ਚਾਕਰ ਨਾਲ ਹਨ। ਢੇਰ ਚਿਰ ਉੱਦੜ ਧੁੰਮੀ ਮਚਾ ਕੇ ਉਹਨਾਂ ਨੇ ਡੇਰਾ ਕੀਤਾ। ਅਮੀਰ ਤਾਂ ਸੌਂ ਗਿਆ, ਪਰ ਨੌਕਰ ਚਾਕਰ ਕੁਛ ਸੌਂ ਗਏ ਤੇ ਕੁਛ ਲੰਮੇ ਪਏ ਗੱਲੀ ਜੁੱਟ ਪਏ। 2 ਸਿਪਾਹੀ ਸਾਡੇ ਸਿੰਘ ਦੇ ਨੇੜੇ ਪਏ ਗੱਲਾਂ ਕਰ ਰਹੇ ਸਨ। ਸਿੰਘ ਜੀ ਮਛਲੇ ਹੋ ਕੇ ਸੁਣਦੇ ਰਹੇ। ਪਹਿਲਾ ਸਿਪਾਹੀ ਬੋਲਿਆ, ਬਈ ਇਹ ਬਲਵੰਤ ਕੌਣ ਹੈ? ਦੂਜਾ ਸਿਪਾਹੀ, ਇਹ ਉਹ ਕਾਫਰ ਹੈ ਨਾ ਕਿ ਜੋ ਨਾਦਰ ਦੇ ਮਗਰ ਹੱਲੇ ਕਰਨ ਵਾਲੇ ਸਿੱਖਾਂ ਵਿੱਚ ਇੱਕ ਵੱਡਾ ਦਲੇਰ ਆਦਮੀ ਸੁਣਿਆ ਗਿਆ ਸੀ, ਜਿਸਨੇ ਪਹਿਲੇ ਜੰਗ ਵਿੱਚ ਰੁਸਤਮ ਖਾਨ ਨੂੰ ਮਾਰਿਆ ਸੀ। ਪਹਿਲਾ, ਬਈ ਵੱਡੇ ਭਾਗ ਹਨ ਜੋ ਅਜਿਹਾ ਬਹਾਦਰ ਫੜਿਆ ਗਿਆ। ਦੂਜਾ, ਜੇ ਉਹਦੀ ਭੈਣ ਵੇਖੋ ਤਾਂ ਲੋਟਣ ਕਬੂਤਰ ਹੋ ਜਾਏ। ਹੁਣ ਤਾਂ ਉਹ 70 ਵਿੱਚ ਹੈ, ਪਰ ਜਦ ਫੜੀ ਹੈ ਤਾਂ ਮੈਂ ਨਾਲ ਹੀ ਸਾਂ। ਬਈ ਚੰਦ ਦਾ ਟੁਕੜਾ ਹੈ, ਚੰਦ ਦਾ
ਖਬਰ ਨਹੀਂ ਕਿ ਸਬਬ ਹੈ ਕਿ ਹਿੰਦੂਆਂ ਦੀਆਂ ਤੀਵੀਆਂ ਵੱਡੀਆਂ ਹੀ ਸੁੰਦਰ ਹੁੰਦੀਆਂ ਹਨ। ਪਹਿਲਾ, ਉਹ ਤੀਵੀ ਵੀ ਮੁਸਲਮਾਨ ਕੀਤੀ ਜਾਊ। ਦੂਜਾ, ਹਾਂ ਹਾਂ, ਨਾਲੇ ਨਵਾਬ ਸਾਹਿਬ ਨਾਲ ਉਸਦਾ ਨਿਕਾਹ ਪੜਾਇਆ ਜਾਊ। ਬੜੀ ਧੂਮਧਾਮ ਹੋਵੇਗੀ, ਸਾਨੂੰ ਵੀ ਇਨਾਮ ਮਿਲਣਗੇ। ਪਹਿਲਾ, ਪਰ ਭੈਣ ਭਰਾ ਨੇ ਦੀਨ ਵਿੱਚ ਆਉਣਾ ਕਬੂਲ ਕਰ ਲਿੱਤਾ ਹੈ ਕਿ ਨਹੀਂ? ਦੂਜਾ, ਇਹ ਸਿੱਖ ਵੀ ਕਦੇ ਖੁਸ਼ੀ ਨਾਲ ਦੀਨ ਛੱਡਦੇ ਹਨ? ਇਹਨਾਂ ਨੂੰ ਤਾਂ ਬੰਨ ਕੇ ਖੀਰ ਖੁਆਣੀ ਹੋਈ। ਉਂਝ ਤਾਂ ਇਹ ਸਦਾ ਤਲਵਾਰ ਦਾ ਪਾਣੀ ਹੀ ਚੱਕਦੇ ਹਨ। ਪਹਿਲਾ, ਹਾਂ ਠੀਕ ਹੈ, ਇਹ ਵੱਡੇ ਹਠੀਲੇ ਹਨ। ਹਿੰਦੂ ਤਾਂ ਮੱਖਣ, ਪਰ ਇਹ ਕਠੋਰ ਪੱਥਰ ਹਨ। ਖਬਰ ਨਹੀਂ ਇਹ ਕਿੱਥੋਂ ਉਗਮ ਪਏ ਹਨ। ਭਲਾ ਹੁਣ ਕਿੰਨਾ ਕੁ ਰਸਤਾ ਹੈ? ਦੂਜਾ, ਥੋੜਾ ਹੀ ਹੈ। ਅੱਜ ਪੀਰ, ਕੱਲ ਮੰਗਲ ਤੇ ਬੁੱਧ ਵੀਰ, ਠਹਿਰ ਜੁੰਮੇ, ਸ਼ੁਕਰ ਨੂੰ ਇਹ ਸਵਾਬ ਦਾ ਕੰਮ ਵੀ ਸਿਰੇ ਚੜ ਜਾਏਗਾ। ਪਹਿਲਾ, ਭਈ ਤੁਹਾਨੂੰ ਮੌਜ ਹੋਊ ਜਿਨ੍ਹਾਂ ਦੇ ਮਾਲਕ ਨੂੰ ਸੋਨੇ ਦੀ ਚਿੜੀ ਹੱਥ ਲੱਗੀ ਹੈ। ਦੂਜਾ, ਤੇ ਤੁਹਾਨੂੰ ਵੀ ਮੌਜ ਹੈ, ਤੁਹਾਡੇ ਮਾਲਕ ਮੁੱਲਾ ਜੀ ਨੂੰ ਐਡੀ ਦੂਰੋਂ ਸਦਿਆ ਗਿਆ ਹੈ। ਇਨਾਮ ਵੀ ਤਾਂ ਬਹੁਤ ਮਿਲੇਗਾ, ਨਾਲ ਦੇ ਨਾਲ ਤੁਹਾਨੂੰ ਬਹੁਤ ਕੁਛ ਹੱਥ ਲੱਗੂ। ਪਰ ਭਈ ਮਿਲੇ ਜਾਂ ਨਾ, ਇਹ ਰਹੀ ਵੱਖਰੀ ਗੱਲ, ਇਹਨਾਂ ਸਿੱਖਾਂ ਨੂੰ ਦੀਨ ਵਿੱਚ ਲਿਆਉਂਦਿਆਂ ਵੇਖਣਾ ਵੀ ਸਵਾਬ ਜਾਂ ਪੁੰਨ ਹੈ। ਪਹਿਲਾ, ਸੱਚ ਹੈ ਭਈ, ਇੰਨਾ ਚਿਰ ਕਿਉਂ ਰਹੀ ਕੀਤੀ ਗਈ? ਮਹੀਨੇ ਤੋਂ ਉੱਪਰ ਹੋ ਗਿਆ ਬਲਵੰਤ ਸਿੰਘ ਨੂੰ ਫੜਿਆ, ਫਿਰ ਢਿੱਲ ਕਿਉਂ ਪਈ? ਤਤ ਫਟ ਕੰਮ ਸਿਰੇ ਕਾਸ ਲਈ ਨਹੀਂ ਚਾੜਿਆ? ਦੂਜਾ, ਬਲਵੰਤ ਸਿੰਘ ਤੇ ਉਸਦੀ ਭੈਣ ਦੋਵੇਂ ਘਾਇਲ ਸਨ, ਅੱਜ ਤੱਕ ਬਿਮਾਰ ਰਹੇ ਹਨ, ਹੁਣ ਸਮਾਂ ਤਕੜੇ ਹੋਏ ਹਨ, ਜਿਸ ਕਰਕੇ ਢਿੱਲ ਪਈ। ਇਹੋ ਜਿਹੀਆਂ ਗੱਲਾਂ ਕਰਕੇ ਉਹ ਤਾਂ ਸੌ ਗਏ ਤੇ ਸਿੰਘ ਬਹਾਦਰ ਚੁੱਪ ਚੁਪਾਤਾ ਹੀ ਉੱਠ ਕੇ ਘੋੜੇ ਤੇ ਕਾਠੀ ਰੱਖ ਮੱਖਣ ਵਿੱਚੋਂ ਵਾਲ ਵਾਂਗੂ ਨਿਕਲ ਗਿਆ। ਹਨੇਰੀ ਕਾਲੀ ਰਾਤ ਹੈ, ਰਸਤਾ ਲੱਜਦਾ ਨਹੀਂ, ਬੱਦਲ ਛਾ ਰਹੇ ਹਨ, ਕਦਮ ਕਦਮ ਤੇ ਠੋਕਰ ਲੱਗਦੀ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਵੀਰ ਹੌਸਲਾ ਨਹੀਂ ਹਾਰਦੇ। ਕੋਈ ਪਹੁ ਫੁੱਟਣ ਤੋਂ ਅਗੇਰੇ ਸਿੰਘ ਹੁਰੀ ਜੰਗਲ ਵਿੱਚ ਜਾ ਵੜੇ, ਪਰ ਸੂਰਜੋਂ ਅੱਗੇ ਡੇਰੇ ਜਾ ਪਹੁੰਚੇ। ਇਸ ਵੇਲੇ ਸਾਰੇ ਸਿੰਘ ਇਸ਼ਨਾਨ ਪਾਣੀ ਕਰਕੇ ਬੈਠੇ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ। ਸਿੰਘ ਹੁਰੀ ਵੀ ਵਿੱਚ ਜਾ ਬੈਠੇ ਤੇ ਪਾਠ ਸੁਣਦੇ ਰਹੇ। ਜਦ ਭੋਗ ਪਿਆ ਤਾਂ ਹਰੀ ਸਿੰਘ ਨੇ ਸਾਰੀ ਵਿਥਿਆ ਜੋ ਸਰਾਂ ਵਿੱਚ ਸੁਣੀ ਸੀ ਕਹਿ ਸੁਣਾਈ। ਭਾਈ ਬਲਵੰਤ ਸਿੰਘ ਤੇ ਉਸਦੀ ਭੈਣ ਦੁਆਬੇ ਵਿੱਚ ਕੈਦ ਹਨ, ਅਰ ਸ਼ੁੱਕਰਵਾਰ ਨੂੰ ਧੱਕੋ ਧੱਕੀ ਤੁਰਕ ਬਣਾਏ ਜਾਣਗੇ। ਅੱਜ ਮੰਗਲਵਾਰ ਹੈ, ਜੇਕਰ ਖਾਲਸਾ ਹਿੰਮਤ ਕਰੇ ਤਦ ਅਜੇ ਵੇਲਾ ਹੈ। ਇਹ ਖਬਰ ਖਾਲਸੇ ਨੂੰ ਅੱਗ ਵਾਂਗ ਲੱਗੀ, ਗੁੱਸੇ ਨਾਲ ਚਿਹਰੇ ਲਾਲ ਹੋ ਗਏ, ਸੀਨਿਆਂ ਵਿੱਚ ਦਿਲ ਤੇ ਦਿਲ ਵਿੱਚ ਕ੍ਰੋਧ ਨੇ ਜੋਸ਼ ਮਾਰਿਆ। ਧਰਮ ਵੀਰਤਾ ਨੇ ਉਮੰਗਾਂ ਨੂੰ ਜੋਸ਼ ਵਿੱਚ ਲਿਆਂਦਾ, ਅਰ ਸਭ ਪਾਸਿਓਂ ਗੁਰੂ ਗੁਰੂ ਦਾ ਸ਼ਬਦ ਗੂੰਜ ਉੱਠਿਆ। ਸਰਦਾਰ ਸ਼ਾਮ ਸਿੰਘ ਨੂੰ ਆਪਣੇ ਜਥੇਦਾਰ ਹਰ ਸਿੰਘ ਜਾਨ ਤੋਂ ਵਧੇਰੇ ਪਿਆਰਾ ਸੀ, ਪਰ ਬਲਵੰਤ ਸਿੰਘ ਤਾਂ ਇੱਕ ਚੋਣਵਾ ਬਹਾਦਰ ਤੇ ਯੋਧਾ ਸੀ। ਅਰ ਫਿਰ ਇੱਕ ਸਿੱਖ ਕੰਨਿਆ ਦਾ ਤੁਰਕ ਪੰਜੇ ਵਿੱਚ ਫਸਣਾ ਸੁਣ ਕੇ ਕਦ ਸਹਾਰਿਆ ਜਾ ਸਕਦਾ ਸੀ? ਤੁਰਤ ਸਾਰੇ ਜਥੇ ਨੂੰ ਇਕੱਠਿਆ ਕਰਕੇ ਹੁਕਮ ਦਿੱਤਾ ਗਿਆ ਕਿ ਇਸੇ ਵੇਲੇ ਕੂਚ ਹੈ, ਅਰ ਭੋਜਨ ਵੀ ਰਸਤੇ ਵਿੱਚ ਡਿੱਠਾ ਜਾਊ। ਹੁਣ ਸਹਾਰਾ ਕਰਨਾ ਧਰਮ ਨਹੀਂ, ਪਰ ਚੱਲਣਾ ਹੈ ਜੰਗਲੋ ਜੰਗਲ। ਬਸ ਵੇਲੇ ਸਿਰ ਚੱਲ ਨਿਕਲੀਏ ਤੇ ਫਤਿਹ ਦਾ ਡੰਕਾ ਵਜਾਉਂਦੇ ਨਿਕਲ ਆਈਏ। ਸਾਰਾ ਕੰਮ ਫੁਰਤੀ ਦਾ ਹੈ। ਇਹ ਹੁਕਮ ਸੁਣ ਕੇ ਸਾਰਾ ਜਥਾ ਘੋੜੇ ਕੱਸ ਕੇ ਸਵਾਰ ਹੋ ਗਿਆ, ਅਰ ਬੰਨੋ ਬੰਨ ਅਨੇਕਾਂ ਜਫਰ ਚਾਲ ਦਾ ਤੁਰ ਗਿਆ।